ਪੀਐਮ ਸੁਰੱਖਿਆ ਦੇ ਵਿੱਚ ਸਨ ਮਾਮਲੇ ਤੇ ਹੁਣ ਸੁਪਰੀਮ ਕੋਰਟ ਦੀ ਸਖਤ ਟਿੱਪਣੀ ਸਾਹਮਣੇ ਆਈ ਹੈ ਕਿ ਹੈ ਪੀਐਮ ਦਾ ਕਾਫਲਾ ਰੋਕਣਾ ਗਲਤ ਹੈ ਸਪਸ਼ਟ ਜਾਂਚ ਦੀ ਜ਼ਰੂਰਤ ਹੈ ਮਾਮਲਾ ਸਿਰਫ ਲਾਅ ਐਂਡ ਆਰਡਰ ਦਾ ਨਹੀਂ ਹੈ ਸੁਰੱਖਿਆ ਚੂਕ ਤੇ ਸਿਰਫ ਸੂਬਾ ਸਰਕਾਰ ਜਾਂਚ ਨਹੀਂ ਕਰ ਸਕਦੀ ਭਵਿੱਖ ਦੇ ਵਿੱਚ ਅਜਿਹਾ ਹੋਣਾ ਨਹੀਂ ਚਾਹੀਦਾ तो सुप्रीम कोर्ट ने सख्त टिप्पणी की है कि है पीएम का काफिला इस तरह रोकया जाना गलत है इस पर जांच होनी चाहिए है तो सिर्फ लॉ एंड ऑर्डर का मामला नहीं है इस पे जो सुरक्षा दे विच चूक हुई है सिर्फ सूबा सरकार ही जांच नहीं कर सकेगी भविख दे विच अजिहा ना हो इसनू भी यकीनी बनाया जाना चाहिए तो सुप्रीम कोर्ट दे विच इस मामले की सुनवाई दौरान सुप्रीम कोर्ट ने सख्त टिप्पणी की है देश के प्रधानमंत्री फिरोजपुर पहुंचने तो पहला बठिंडा फिरोजपुर हाईवे ते ही तकरीबन 20 मिनट तक का इंतजार करना पड़ा प्रधानमंत्री इस गड्डी दे विच बैठे रहे 5 तरीक का दिन सी जो इतिहासिक रैली संबोधित करना सी पंजाब दे लई कई वड्डे ऐलान करने सी पर प्रधानमंत्री रैली ग्राउंड ही नहीं पहुंच सके उधर सुप्रीम कोर्ट ने भी हुण कह दिता है कि इस तरह काफिला रोकना गलत है इस ते स्पष्ट जांच होनी चाहीदी है ते सूबा सरकार ही सिर्फ इस मामले ते जांच नहीं कर सकती इस नूं यकीनी बनाना होएगा कि भविख दे विच अजिहा कदे ना होवे उधर MHA की टीम भी पहुंची हुई है पंजाब बठिंडा फिरोजपुर हाईवे ते पहुंच के मौजूदा स्थिति का जायजा लिया गया उस दिन किस तरह की तस्वीर बनी किस तरह के हालात बने उस बारे पूरी जानकारी इस टीम वालों जुटाई गई है इसे तो साढ़े सहयोगी राजेश कटारिया जुड़ चुके हैं साढ़े नाल सीधे उन्होंने रुख करांगे तो उन्होंने समझने की कोशिश करांगे मौजूदा तस्वीर क्यों बनी हुई है क्योंकि MHA की टीम उत्थे मौजूद है पूरा जायजा लिया जा रहा है राजेश फिलहाल की अपडेट्स ने जी अमृता मैं दसना चाहूंगा कि असी इस टाइम उसे जगह से खड़े हैं उसे हाईवे उपर खड़े हैं मोगा लुधियाना फिरोजपुर हाईवे है जिथे प्रधानमंत्री का काफिला रोकया गया तस्वीर दिखाना चाहूंगा MHA की टीम जी है गृह मंत्रालय ने भेजी है उसके पंजाब पुलिस आला अधिकारी जिहड़े है पंजाब सरकार के अधिकारी इस टीम की जरा जांच करवा रहे हैं उन्होंने एक एक पॉइंट से जाके जरा है चैक किया भी किसान किहड़ी जगह से बैठे से किसान उत्थे बैठे हुए थे और तस्वीरें दिखाना चाहूँगा पिछे जरा काफिला से काफिला प्रधानमंत्री का उस जगह से रोकया गया वह एक घोखा नहीं कि किसानों को किस तरह पता लगा कि जरा है इतों प्रधानमंत्री के काफिले ने लंघना है क्योंकि VVIP मूवमेंट सेगा इस जरा इस पंजाब सरकार जिहड़े भी स्टेट तो जान उन्हों का जोड़ा है रूट प्लैन होंगे रूट प्लैन इन्हों पहला कर दिता जाए जी काफिले जी PM SPG होंगी है SPG एडवांस पार्टी जोड़ा है हर गल की जी है लोकल प्रशासन से पुलिस साझी करती है कि प्रधानमंत्री किन्ने बजे निकलेंगे कितों निकलेंगे किन्ने देर च असी पहुँचा गल सोचने का जी जांच का विषय है कि देश के प्रधानमंत्री आए हुए रैली स्थल तो 7 से 8 किलोमीटर दूर उन्होंने विरोध किया जाए उन्होंने रोकया जाए 20 मिनट वो जोड़ा है उत्थे मौके पर खड़े रहे उस तो बाद जो है गड्डी डाइवर्ट करके अपनी वापस बठिंडा चले गए जांच का विषय यह भी है कि प्रधानमंत्री मोदी जो कि देश के प्रधानमंत्री हैं अगर CM भी कोई आता है तो उनकी भी सिक्योरिटी गाइड की 10,000 मुलाजम ADGP ने मेरे ना साढ़े ना खुद गलबात की थी कि असी 10,000 मुलाजम जोड़े है तैनात किए हैं साड़ी 6 लेयर की जी सुरक्षा हैगी है असी किसानों किस तरह रोकना असी सारा प्लैनिंग की है इसके बावजूद प्रधानमंत्री का जोड़ा है काफिला रुकना आपके आप से सवाल खड़ा करता है कि देश के प्रधानमंत्री जरा कि फिरोजपुर में एक सौगात देने आ रहे थे PGI सैटेलाइट सेंटर दे रहे थे पंजाब च होर भी काफ़ी चीज़ा उन्होंने देनिया सी मेडिकल कॉलेज दो देने सी 4 मार्गी सड़क देनिया सी लेकिन वो सारा सारा तरिया रह गया लोगों
ਲੋਕਾਂ ਦਾ ਵੀ ਕਹਿਣਾ ਹੈ ਕਿ ਇਹ ਬਹੁਤ ਮਾੜੀ ਮੰਦਭਾਗੀ ਘਟਨਾ ਹੈਗੀ। ਜੇ ਕਿਸਾਨਾਂ ਨੇ ਕੋਈ ਗੱਲ ਕਰਨੀ ਸੀ ਸਾਡੇ ਦੇਸ਼ 'ਚ ਸਾਡੇ ਸ਼ਹਿਰ ਦੇ ਵਿੱਚ ਆਏ ਸੀ, ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਸੀ, ਨਾ ਕਿ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਸੀ। ਫਿਰੋਜ਼ਪੁਰ ਦੀ ਬਦਕਿਸਮਤੀ ਕਵਾਂਗੇ ਕਿ ਜਿਹੜਾ ਹੈ ਪ੍ਰਧਾਨ ਮੰਤਰੀ ਇੱਥੋਂ ਵਾਪਿਸ ਚਲੇ ਗਏ ਨੇ। ਕਾਂਗਰਸ ਦੇ ਵਿਧਾਇਕ ਜਿਹੜੇ ਪਰਮਿੰਦਰ ਸਿੰਘ ਪਿੰਕੀ ਹੈ, ਉਹਨਾਂ ਨੇ ਵੀ ਕਿਹਾ ਕਿ ਇਹ ਜਿਹੜੀ ਹੈ ਸਿੱਧੀ ਸਿੱਧੀ ਜਿਹੜੀ ਹੈ ਸੁਰੱਖਿਆ 'ਚ ਚੂਕ ਹੈਗੀ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਨਮਾਨਜਨਕ ਪਦ ਤੇ ਬੈਠੇ ਨੇ, ਉਹਨਾਂ ਦੇ ਕਾਫਲੇ ਨੂੰ ਰੋਕਣ ਦੀ ਘਟਨਾ ਜਿਹੜੀ ਹੈ ਬੜੀ ਮੰਦਭਾਗੀ ਹੈ। ਇਹਦੀ ਉੱਚ ਸਤਰੀ ਹੈ ਜਿਹੜੀ ਹੈ ਜਾਂਚ ਕੀਤੀ ਜਾਵੇ, ਕਿਉਂਕਿ ਗ੍ਰਹਿ ਮੰਤਰਾਲੇ ਨੇ ਕਹਿ ਦਿੱਤਾ, ਸੁਪਰੀਮ ਕੋਰਟ ਦੇ ਵਿੱਚ ਟਿੱਪਣੀ ਕਰਤੀ ਹੈ ਕਿ ਜਿਹੜਾ ਹੈ ਇੱਥੇ ਜਿਹੜਾ ਨਾ ਰੋਕੇ ਪੰਜਾਬ ਸਰਕਾਰ ਨਹੀਂ ਕਰੇਗੀ, ਪ੍ਰਧਾਨ ਦੇ ਮੰਤਰੀ ਦੇ ਕਾਫਲੇ ਨੂੰ ਰੋਕਣਾ ਜਿਹੜਾ ਹੈ ਬੜੀ ਹੀ ਮੰਦਭਾਗੀ ਘਟਨਾ ਹੈ। ਅੱਗੇ ਤੋਂ ਇਹ ਨਾ ਹੋਵੇ ਤੇ ਪੰਜਾਬ ਸਰਕਾਰ ਕੋਲੋਂ ਵੀ ਗ੍ਰਹਿ ਮੰਤਰਾਲੇ ਦਾ ਜਾਂਚ ਤਿਆਰ ਕਰਾਉਣ ਨੂੰ ਯਾਦ ਨਹੀਂ, ਉਹਨਾਂ ਨੇ ਆਪਣੀ ਜਿਹੜੀ ਹੈ ਸਪੈਸ਼ਲ ਟੀਮ ਭੇਜੀ ਹੈ, ਉਹਨਾਂ ਨੇ ਇੱਥੇ ਜਗ੍ਹਾ ਜਗ੍ਹਾ ਆ ਕੇ ਜਿਹੜਾ ਹੈ ਚੈਕਿੰਗ ਕੀਤੀ, ਪੁਆਇੰਟ ਚੈੱਕ ਕੀਤੇ, ਲੋਕਾਂ ਨਾਲ ਗੱਲਬਾਤ ਕੀਤੀ ਵੀ ਕਿਸ ਤਰ੍ਹਾਂ ਹੋਇਆ, ਕਿਸਾਨ ਕਿੱਧਰੋਂ ਆਏ ਸੀਗੇ, ਕਿਉਂਕਿ ਜਦੋਂ ਇਸ ਰੈਲੀ ਤੋਂ ਇਸ ਜਗ੍ਹਾ ਤੋਂ ਰੈਲੀ ਨੂੰ ਜਾਣਾ ਸੀ ਤੇ ਜਗ੍ਹਾ ਜਗ੍ਹਾ ਤੇ ਪੁਲਿਸ ਤੈਨਾਤ ਸੀ, ਉਹਨਾਂ ਦੀ ਤੈਨਾਤੀ ਦੇ ਬਾਵਜੂਦ ਕਿਸਾਨ ਜਿਹੜੇ ਹੈ ਰੋਡ ਤੇ ਕਿਸ ਤਰ੍ਹਾਂ ਆ ਕੇ ਬੈਠ ਗਏ, ਜਿਹੜਾ ਕਾਫਲਾ ਉਹਨਾਂ ਨੂੰ ਰੋਕਿਆ। ਜੀ ਅੰਮ੍ਰਿਤਾ, ਬਿਲਕੁਲ ਜ਼ਾਹਿਰ ਤੌਰ ਤੇ ਕਈ ਸਵਾਲ ਖੜੇ ਹੁੰਦੇ ਨੇ ਕਿਉਂਕਿ ਕਲੀਅਰੈਂਸ ਦਿੱਤੀ ਗਈ, ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਪ੍ਰਦਰਸ਼ਨਕਾਰੀ ਉੱਥੇ ਆ ਕੇ ਬੈਠ ਗਏ। ਰਾਜੇਸ਼, ਅਸੀਂ ਚਾਹਾਂਗੇ ਕਿ ਤਸਵੀਰਾਂ ਵੀ ਮੌਜੂਦਾ ਤੁਸੀਂ ਜ਼ਰੂਰ ਵਿਖਾਓ ਆਪਣੇ ਕੈਮਰੇ ਦੀ ਨਜ਼ਰ ਦੇ ਨਾਲ। ਹਜੇ ਵੀ ਟੀਮ ਉੱਥੇ ਮੌਜੂਦਾ ਕਿ ਅੰਮ੍ਰਿਤਾ ਉਸ ਜਗ੍ਹਾ ਤੇ ਜਿਹੜਾ ਹੈ ਕਿਸਾਨ ਬੈਠੇ ਹੋਏ ਸੀਗੇ, ਅੱਜ ਇੱਥੇ ਕਾਰ ਸਾਹਮਣੇ ਨਜ਼ਰ ਆ ਰਹੀ, ਇਸ ਜਗ੍ਹਾ ਤੇ ਕਿਸਾਨ ਬੈਠੇ ਸੀਗੇ। ਪ੍ਰਧਾਨ ਮੰਤਰੀ ਦਾ ਕਾਫਲਾ ਉੱਥੋਂ ਕਾਫੀ ਦੂਰ, ਉਹ ਬ੍ਰਿਜ ਦੀ ਜਿਹੜੀ ਦੀਵਾਰ ਨਜ਼ਰ ਆ ਰਹੀ ਹੈ ਉੱਥੇ ਜਿਹੜਾ ਹੈ ਪ੍ਰਧਾਨ ਮੰਤਰੀ ਦਾ ਕਾਫਲਾ ਰੁਕ ਗਿਆ ਸੀਗਾ। ਅੱਗੇ ਜਿਹੜੀ ਹੈ ਪੁਲਿਸ ਪੂਰੀ ਸੀ, ਕਿਸਾਨ ਪਿੱਛੇ ਬੈਠੇ ਸੀ, ਕਿਉਂਕਿ ਐਸਪੀ ਜੀ ਨਾਲ ਤੇ ਨਾਲ ਹੁੰਦੀ ਕਿਸੇ ਵੀ ਅਨਹੋਣੀ ਘਟਨਾ ਨੂੰ ਰੋਕਣ ਤੋਂ ਉਹਨਾਂ ਨੇ 200 ਮੀਟਰ ਪਿੱਛੇ ਹੀ ਗੱਡੀਆਂ ਰੋਕ ਲਿੱਤੀਆਂ ਤਾਂ ਕਿ ਕੋਈ ਵੀ ਜਿਹੜਾ ਹੈ ਪ੍ਰਧਾਨ ਮੰਤਰੀ ਕੋਈ ਹਮਲਾ ਨਾ ਕਰ ਦੇਵੇ ਜਾਂ ਕੋਈ ਗੱਲ ਨਾ ਕਰ ਦੇਵੇ। ਮੈਂ ਤਸਵੀਰਾਂ ਹੀ ਦਿਖਾਊਂਗਾ ਕਿ ਉਸ ਜਗ੍ਹਾ ਦੇ ਉੱਤੇ ਤੁਸੀਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸੀ, ਤੁਸੀਂ ਦੇਖਿਆ ਹੋਣਾ ਵੀ ਕਿਸੇ ਨੇ ਘਰ ਦੀ ਛੱਤ ਤੋਂ ਵੀਡੀਓ ਵਾਇਰਲ ਕੀਤੀ ਸੀ। ਉਹ ਸਾਈਡ ਤੇ ਜਿਹੜੀ ਹੈ ਗੱਡੀ ਉੱਥੋਂ ਮੁੜੀ ਸੀਗੀ ਵਾਪਸ, ਔਰ ਉਹ ਵੀਡੀਓ ਆਪਾਂ ਜੀ ਮੀਡੀਆ ਨੇ ਚਲਾਈ ਵੀ ਹੈ, ਸਾਰੇ ਚੈਨਲਸ ਕੋਲ ਤਕਰੀਬਨ ਜਿਹੜੀ ਹੈ ਉਹ ਵੀਡੀਓਜ਼ ਹੈਗੀਆਂ ਨੇ ਕਿ ਪ੍ਰਧਾਨ ਮੰਤਰੀ ਦੇ ਕਾਫਲੇ ਨੇ ਜਦੋਂ ਦੇਖਿਆ ਕਿ ਇੱਥੋਂ ਸਾਨੂੰ ਲੰਘਣਾ ਮੁਸ਼ਕਿਲ ਹੈ ਤੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਆਦੇਸ਼ ਦਿੱਤਾ ਕਿ ਵਾਪਸ ਚੱਲੋ, ਅਸੀਂ ਰੈਲੀ 'ਚ ਨਹੀਂ ਜਾ ਸਕਦੇ। ਜੀ ਅੰਮ੍ਰਿਤਾ, ਤੇ ਇਸ ਵੇਲੇ ਜੋ ਟੀਮ ਜਾਂਚ ਦੇ ਲਈ ਪਹੁੰਚੀ ਆ ਉਹ ਇੱਥੇ ਹਾਈਵੇ ਤੇ ਹੀ ਮੌਜੂਦ ਹੈ ਜਾਂ ਆਲੇ ਦੁਆਲੇ ਕਿਤੇ ਪਹੁੰਚ ਕੇ ਜਾਇਜ਼ਾ ਲਿਆ ਜਾ ਰਿਹਾ ਹੈ? ਨਹੀਂ, ਹਮ ਤਾਂ ਐਮਐਚਏ ਦੀ ਟੀਮ ਇੱਥੋਂ ਜਾਂਚ ਕਰਕੇ ਇੱਥੋਂ ਇੱਕ ਵਾਰੀ ਜਾ ਚੁੱਕੀ ਹੈ, ਇਹ ਨਹੀਂ ਪਤਾ ਕਿਉਂਕਿ ਉਹ ਕੁਝ ਬੋਲ ਨਹੀਂ ਰਹੇ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਲੇਕਿਨ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਗੱਡੀਆਂ ਦੇ ਵਿੱਚ ਬੈਠ ਕੇ ਜਿਹੜਾ ਉਹਨਾਂ ਨੇ ਨਿਕਲਣ ਦੀ ਕੀਤੀ, ਹੁਣ ਉਹ ਕਿਹੜੀ ਜਗ੍ਹਾ ਗਈ ਹੈ ਇਹ ਨਹੀਂ ਪਤਾ। ਮੈਂ ਆਈ ਥਿੰਕ ਜਿਹੜਾ ਹੈਗਾ ਕਿ ਉਹ ਬ੍ਰੇਕਫਾਸਟ ਰਾਜੇਸ਼ ਆਉਂਗੀ ਤੁਹਾਡੇ ਕੋਲ। ਇੱਥੇ ਵੱਡੀ ਖਬਰ ਦੱਸ ਦਈਏ, ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵਕੀਲ ਦਾ ਬਿਆਨ ਸਾਹਮਣੇ ਆਇਆ, ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਗੰਭੀਰ ਹੈ। ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਪੰਜਾਬ ਸਰਕਾਰ ਨੇ ਕੇਂਦਰ ਵੱਲੋਂ ਬਣਾਈ ਗਈ ਕਮੇਟੀ ਤੇ ਸਵਾਲ ਚੁੱਕੇ ਨੇ, ਸੁਪਰੀਮ ਕੋਰਟ ਚਾਹੇ ਤਾਂ ਕਿਸੇ ਜੱਜ ਨੂੰ ਜਾਂਚ ਦੇ ਲਈ ਵੀ ਨਿਯੁਕਤ ਕਰ ਸਕਦੀ ਹੈ। ਸੁਰੱਖਿਆ ਦੇ ਵਿੱਚ ਸਨ ਮਾਮਲੇ 'ਚ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ। ਪੰਜਾਬ ਸਰਕਾਰ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ ਸਰਕਾਰ ਪੂਰੀ ਜ਼ਿੰਮੇਵਾਰ ਹੈ। ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵਕੀਲ ਦਾ ਬਿਆਨ ਸਾਹਮਣੇ ਆਇਆ ਕਿ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਪੂਰਨ ਤੌਰ ਤੇ ਗੰਭੀਰ ਹੈ। ਕੇਂਦਰ ਵੱਲੋਂ ਬਣਾਈ ਗਈ ਕਮੇਟੀ ਤੇ ਵੀ ਪੰਜਾਬ ਸਰਕਾਰ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਸੁਪਰੀਮ ਕੋਰਟ ਚਾਹੇ ਤਾਂ ਕਿਸੇ ਜੱਜ ਨੂੰ ਜਾਂਚ ਦੇ ਲਈ ਨਿਯੁਕਤ ਕਰ ਸਕਦੀ ਹੈ, ਪਰ ਕੇਂਦਰ ਵੱਲੋਂ ਬਣਾਈ ਗਈ ਕਮੇਟੀ ਤੇ ਕੁਝ ਆਪੱਤੀਆਂ ਨੇ। ਸੋ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਆਪਣਾ ਜੋ ਵਕੀਲ ਨਿਯੁਕਤ ਕੀਤਾ ਹੈ, ਪੰਜਾਬ ਸਰਕਾਰ ਦੇ ਵਕੀਲ ਨੇ ਫਿਲਹਾਲ ਕਿਹਾ ਕਿ ਕਮੇਟੀ ਜੋ ਬਣਾਈ ਗਈ ਹੈ ਉਸ ਦੇ ਕੁਝ ਸੰਸੇ ਨੇ, ਕਿਸੇ ਜੱਜ ਨੂੰ ਜਾਂਚ ਦੇ ਲਈ ਨਿਯੁਕਤ ਕਰ ਸਕਦੇ ਨੇ। ਸੁਰੱਖਿਆ ਦੇ ਵਿੱਚ ਸਨ ਮਾਮਲੇ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਲਗਾਤਾਰ ਜਾਰੀ ਹੈ। ਤੁਸ਼ਾਰ ਮਹਿਤਾ ਨੇ ਸੁਪਰੀਮ ਕੋਰਟ ਦੇ ਵਿੱਚ ਬਿਆਨ ਦਿੱਤਾ ਹੈ, ਕ੍ਰਾਸ ਬਾਰਡਰ ਅੱਤਵਾਦ ਦਾ ਮਾਮਲਾ ਸੰਭਵ ਹੈ। ਤੁਸ਼ਾਰ ਮਹਿਤਾ ਦਾ ਇਹ ਵੱਡਾ ਬਿਆਨ, ਸੁਰੱਖਿਆ ਦੇ ਵਿੱਚ ਸਨ ਮਾਮਲੇ ਤੇ ਸੁਪਰੀਮ ਕੋਰਟ 'ਚ ਸੁਣਵਾਈ ਜਾਰੀ ਹੈ ਤੇ ਇਸੇ ਦੌਰਾਨ ਤੁਸ਼ਾਰ ਮਹਿਤਾ ਨੇ ਸੁਪਰੀਮ ਕੋਰਟ 'ਚ ਬਿਆਨ ਦਿੱਤਾ ਹੈ ਕਿ ਕ੍ਰਾਸ ਬਾਰਡਰ 'ਚ ਸੋ ਕਈ ਟਿੱਕਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਕ੍ਰਾਸ ਬਾਰਡਰ ਅੱਤਵਾਦ ਦਾ ਮਾਮਲਾ ਸੰਭਵ ਦੱਸਿਆ ਜਾ ਰਿਹਾ। ਤੁਸ਼ਾਰ ਮਹਿਤਾ ਦਾ ਇਹ ਵੱਡਾ ਬਿਆਨ ਹੈ ਕਿਉਂਕਿ ਐਸਐਫਜੇ ਦਾ ਵੀ ਜ਼ਿਕਰ ਹੋਇਆ ਇਸ ਸੁਣਵਾਈ ਦੌਰਾਨ, ਸਿੱਖਸ ਫਾਰ ਜਸਟਿਸ ਦਾ ਵੀ ਜ਼ਿਕਰ ਕੀਤਾ ਗਿਆ, ਯਾਨੀ ਕਿ ਖਾਲਿਸਤਾਨੀ ਤਾਕਤਾਂ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ। ਕੋਰਟ ਦੇ ਵਿੱਚ
इस मामले का रुख कुछ होर ज्यादा गंभीर होता जा रहा है। क्रॉस बॉर्डर अतवाद का मामला संभव दसिया जा रहा है। SFJ तक का जिक्र किया गया। प्रधानमंत्री की सुरक्षा लेके सरकार गंभीर है। तुषार मेहता कहते हैं जब PM की गड्डी चलती है तो वार्निंग कार उसके अगे अगे चलती है 500 मीटर। उसका काम होता है अगे कोई दिक्कत ना हो उसनु सुनिश्चित करना।